ईटीओ साहब, कैबिनेट मिनिस्टर, आज पंजाब विधानसभा का स्पैशल सैशन पंजाब सरकार वालों कॉल किया गया सीगा। विधानसभा के अज के सैशन नूं बुलाउण नूं लैके पिछले लगभग एक हफ्ते तो केंद्र सरकार बीजेपी लगातार इस सैशन नूं रोकण दा अपना जोर ला रही सीगी। कदे कोई उदाहरणा, कदे कोई एग्जाम्पल्स लगातार देख के इस सैशन नूं रद्द करन दा यतन जिहड़ा कीता जांदा सी। आखिरकार मानजो गवर्नर साहब नूं सरकार दी मननी पई और इस सैशन जिहड़ी आ प्रवानगी दित्ती गई, क्योंकि पहला सब तो पहला जदों प्रवानगी दित्ती गई और उस तो बाद कुछ कांग्रसियां ने, कुछ बीजेपी वालियां ने एक चिट्ठी मानजो गवर्नर साहब नूं दे के इस स्पैशल सैशन नूं रोकण दा यतन किया और गवर्नर साहब ने बीजेपी की गल मानते हुए और उन्होंने कांग्रसियों की गल मानते हुए साडा सैशन रद्द किया और उस तो बाद दोबारा सरकार ने कैबिनेट की मीटिंग सदी, दोबारा सरदार भगवंत सिंह मान जी ने सैशन बुलाने के दोबारा कॉल किया। तो उस तो बाद कुछ अड़चणा के बाद मानजो गवर्नर साहब ने परमिशन जी सैशन के लिए ग्रांट की। अज ओबिचरी तो बाद संधानी तो बाद साड़ी बीएसई की मीटिंग, बिजनेस एडवाइजरी कमेटी की मीटिंग जी हुई, जिदे लगभग सारिया पार्टिया के मैंबर साहबान ने हिस्सा लिया। सरदार करतार सिंह संधवा जी बीइंग स्पीकर, बतौर स्पीकर वो हैड ने गए बीएसई के, और उस बाद मैं, मेरे नाल अमन अरोड़ा जी, इंद्रबीर सिंह निजर जी और अपोजिशन के बच्चों प्रताप बाजवा जी बीइंग लीडर ऑफ अपोजिशन, मनप्रीत सिंह आली जी, डॉक्टर नछत्र पाल जी जो कि बहुजन समाज पार्टी के इकलौते विधायक ने गे, इन सारिया की हाजरी दे विच बीएसई की मीटिंग हुई। खुल के विचारा हुई कि सैशन जिहड़ा एक दिन का सैशन नहीं, ये लंबा होना चाहिए, सैशन लंबा होना चाहिए और सैशन बढ़ा के एक दिन का नहीं, एक 27 तरीक तो लैके 3 तरीक तक का लंबा सैशन का जी प्रवानगी बिजनेस एडवाइजरी कमेटी ने दिती। वो बिजनेस एडवाइजरी कमेटी जी उसकी रिपोर्ट पवित्र सदन के अंदर रखी गई और रिपोर्ट जी सर्वसम्मति दे पास हुई। और जिस गल लैके, जिस गल ते मैं आना चाहना गा, जिस गल लैके आपोजिशन ने वाकआउट किया कि 0 आवर है नहीं, तुसी सारे ने नोटिस किया होना कि पिछले विधानसभा के सैशन दौरान मानयोग स्पीकर साहब ने कहा सीगा कि आप सारे मैंबर साहबान की कमेटी बनावे, आप 0 आवर निर्धारित करांगे, क्योंकि 0 आवर दौरान कुछ इस तरह के मुद्दे रह जाते हैं जिहड़े नहीं उठाए जा सकते, जिहड़े बड़े इंपोर्टेंट होंगे ने। सो कमेटी बनाने की गल मानयोग स्पीकर साहब ने की सी और लीडर ऑफ द अपोजिशन भी शामिल करके कहा सीगा। मीटिंग हुई नहीं हुई, पर लेकिन अज बीएसई के जो दोबारा मानजोग लीडर ऑफ अपोजिशन ने कहा कि 0 आवर होना चाहिए, असं क्या भी नहीं, वो कमेटी की मीटिंग हो रही है, पर सोमवार तो 0 आवर कर लेंगे, तो उस समय लीडर ऑफ द अपोजिशन ने यह मानिया कि आ ठीक आ, दुरुस्त आ, इस गल मान लिया कि हाँ जी जो बिजनेस, क्योंकि स्पैशल सैशन सीगा, बिजनेस के रूल्स काफ़ी सारे सस्पेंड कर दिए गए थे। सो उस तो बाद इन्हां कोले कांग्रेस वालियां कोले विधानसभा के अंदर सरकार के खिलाफ बोलने लिए कुछ नहीं सीगा, सरकार के खिलाफ कुछ नहीं बोल सकते सीगे। सो फिर जिस ऑपरेशन लोटस की गल करती है आम आदमी पार्टी, उस ऑपरेशन लोटस नूं ये होर मजबूत करन लगे, क्योंकि लगातार एक इतिहास आ, एक हिस्ट्री आ, जदों दी देश में बीजेपी की सरकार आई आ उस समय तो लैके हुण तक बीजेपी का ऑपरेशन लोटस कांग्रेस उत्ते बड़ा सक्सैस रहा गा, चाहे मध्य प्रदेश होवे, चाहे महाराष्ट्र होवे, चाहे गोवा होवे,
ਜਾਂ ਹੋਰ ਸੂਬੇ ਹੋਣ, ਇਹਨਾਂ ਸਾਰਿਆਂ ਸੂਬਿਆਂ ਦੇ ਵਿੱਚ ਆਪਰੇਸ਼ਨ ਲੋਟਸ ਕਾਂਗਰਸ ਪਾਰਟੀ 'ਤੇ ਬੜਾ ਕਾਰਗਰ ਹਥਿਆਰ ਸਾਬਤ ਹੋਇਆ, ਬੜਾ ਕਾਮਯਾਬ ਰਿਹਾ ਗਾ। ਔਰ ਉਸ ਸੇਲ ਪਰਚੇਜ਼ ਦੇ ਵਿੱਚ ਕਾਂਗਰਸ ਪਾਰਟੀ ਦੇ ਜਿੱਤੇ ਹੋਏ ਨੁਮਾਇੰਦੇ ਵਿਕਦੇ ਰਹੇ ਨੇਗੇ, ਆਪਦਾ ਸਿਆਸੀ ਪਾਲਾ ਬਦਲਦੇ ਰਹੇ ਨੇਗੇ। ਡੈਮੋਕਰੇਸੀ ਦਾ ਕਤਲ ਜਿੱਥੇ ਬੀਜੇਪੀ ਕਰਦੀ ਆ, ਔਰ ਉਸ ਕਤਲ ਕਰਨ ਦੇ ਸਾਜਿਸ਼ ਦੇ ਵਿੱਚ ਕਾਂਗਰਸ ਪਾਰਟੀ ਇਹਨਾਂ ਸੂਬਿਆਂ 'ਚ ਸ਼ਾਮਿਲ ਰਹੀ ਆ, ਕਿਉਂਕਿ ਜਿਹੜੀ ਵਿਰੋਧੀ ਧਿਰ ਹੁੰਦੀ ਆ ਉਹਦਾ ਕੰਮ ਹੁੰਦਾ ਗਾ ਕਿ ਡੈਮੋਕਰੇਸੀ ਨੂੰ ਮਜ਼ਬੂਤ ਰੱਖਣਾ। ਇਹ ਨਹੀਂ ਹੁੰਦਾ ਕਿ ਇੱਕ ਜਿੱਤੀ ਹੋਈ ਧਿਰਾ ਜਿਹੜੀ ਸਾਹਮਣੇ ਹਾਰੀ ਹੋਈ ਧਿਰਾ ਜਾਂ ਜਿਹਦੇ ਵਿਧਾਇਕ ਘੱਟ ਜਿੱਤੇ ਨੇਗੇ ਜਿਹੜੀ ਵਿਰੋਧੀ ਧਿਰ ਦੇ ਵਿੱਚ ਆ, ਉਹਦਾ ਵੀ ਕੰਸਟਰਕਟਿਵਲੀ ਉਨਾ ਹੀ ਰੋਲ ਬਣਦਾ ਗਾ। ਪਰ ਅਫਸੋਸ, ਕਾਂਗਰਸ ਪਾਰਟੀ ਜਿੱਥੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਆਪਣਾ ਰੋਲ ਨਿਭਾਉਣ ਦੇ ਵਿੱਚ, ਆਪੋਜੀਸ਼ਨ ਦਾ ਰੋਲ ਨਿਭਾਉਣ 'ਚ ਫੇਲ ਹੋਈ ਆ, ਉੱਥੇ ਸਾਰੇ ਸੂਬਿਆਂ 'ਚ ਵੀ, ਚਾਹੇ ਮੈਂ ਜਿਹਨਾਂ ਸੂਬਿਆਂ ਦੀ ਪਹਿਲਾਂ ਗੱਲ ਕੀਤੀ ਆ, ਚਾਹੇ ਗੋਆ ਹੋਵੇ ਚਾਹੇ ਮੱਧ ਪ੍ਰਦੇਸ਼ ਹੋਵੇ, ਸਾਰੇ ਸੂਬਿਆਂ ਦੇ ਵਿੱਚ ਕਾਂਗਰਸ ਪਾਰਟੀ ਨੇ ਆਪੋਜੀਸ਼ਨ ਦਾ ਰੋਲ ਅਦਾ ਨਹੀਂ ਕੀਤਾ, ਬਲਕਿ ਕਾਂਗਰਸ ਪਾਰਟੀ ਨੇ ਬੀਜੇਪੀ ਕੋਲ ਆਪਣੇ ਆਪ ਨੂੰ ਸਰੈਂਡਰ ਕਰਤਾ, ਆਤਮ ਸਮਰਪਣ ਕਰਤਾ ਬੀਜੇਪੀ ਦੇ ਸਾਹਮਣੇ। ਜਿਹੜਾ ਆਪਰੇਸ਼ਨ ਲੋਟਸ ਸੀਗਾ ਉਹ ਲਗਾਤਾਰ ਕਾਮਯਾਬ ਹੋਇਆ। ਔਰ ਉਸ ਤੋਂ ਬਾਅਦ ਬੀਜੇਪੀ ਨੇ ਸੋਚਿਆ ਕਿ ਆਹ ਜਿਹੜੀ ਨਵੀਂ ਪਾਰਟੀ ਆਈ ਆ, ਜੇ ਆਪਾਂ 100-100 ਸਾਲ ਦੀ ਪੁਰਾਣੀ ਪਾਰਟੀ ਨੂੰ ਖਰੀਦ ਸਕਦੇ ਹਾਂ, ਤਾਂ ਆਹ ਜਿਹੜੇ ਨਵੇਂ ਇਨਕਲਾਬ ਵਾਲੇ ਲੋਕ ਆਏ ਨੇ, ਨਵੇਂ ਬਦਲਾਅ ਵਾਲੇ ਲੋਕ ਆਏ ਨੇ, ਇਹਨੂੰ ਖਰੀਦਣਾ ਆਸਾਨ ਆ। ਤਾਂ ਆਪਰੇਸ਼ਨ ਲੋਟਸ ਦਾ ਹਮਲਾ ਆਮ ਆਦਮੀ ਪਾਰਟੀ ਦਿੱਲੀ ਸਰਕਾਰ 'ਤੇ ਕੀਤਾ ਗਿਆ, ਉੱਥੋਂ ਮੂੰਹ ਦੀ ਖਾਣੀ ਪਈ, ਔਰ ਬੀਜੇਪੀ ਦਾ ਆਪਰੇਸ਼ਨ ਲੋਟਸ ਦਿੱਲੀ 'ਚ ਫੇਲ ਹੋਇਆ। ਔਰ ਉਸ ਤੋਂ ਬਾਅਦ ਦਿੱਲੀ ਸਰਕਾਰ ਨੇ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਦਿੱਲੀ ਦੇ ਬਾਅਦ ਮੁੱਖ ਮੰਤਰੀ ਸਾਹਿਬ ਨੇ, ਆਪਰੇਸ਼ਨ ਲੋਟਸ ਜਦੋਂ ਫੇਲ ਹੋ ਗਿਆ, ਔਰ ਉਸ ਤੋਂ ਬਾਅਦ ਕੰਫੀਡੈਂਸ ਮੋਸ਼ਨ ਜਿਹੜਾ ਉਹ ਦਿੱਲੀ ਦੀ ਵਿਧਾਨ ਸਭਾ 'ਚ ਪੇਸ਼ ਕੀਤਾ ਗਿਆ, ਔਰ ਦਿੱਲੀ ਦੀ ਵਿਧਾਨ ਸਭਾ ਨੇ ਉਹਨੂੰ ਪਾਸ ਕੀਤਾ, ਮੋਹਰ ਲਾਇਆ, ਔਰ ਕੰਫੀਡੈਂਸ ਜਿਹੜਾ ਸੀ, ਵਿਸ਼ਵਾਸ ਸੀ ਜਿਹੜਾ, ਉਹ ਅਰਵਿੰਦ ਕੇਜਰੀਵਾਲ ਦੇ ਵਿੱਚ ਉੱਥੋਂ ਦੇ ਵਿਧਾਇਕਾਂ ਨੇ ਜਿਤਾਇਆ। ਔਰ ਉਸ ਤੋਂ ਬਾਅਦ ਉਹ ਆਪਰੇਸ਼ਨ ਲੋਟਸ ਪੰਜਾਬ ਪਹੁੰਚ ਗਿਆ, ਕਿਉਂਕਿ ਗੁਜਰਾਤ ਦੀ ਇਲੈਕਸ਼ਨ ਆ, ਹਿਮਾਚਲ ਦੀ, ਸਾਡੇ ਗਵਾਂਢੀ ਸੂਬੇ ਦੀ ਇਲੈਕਸ਼ਨ ਆ, ਉਹਨਾਂ ਇਲੈਕਸ਼ਨਾਂ ਨੂੰ ਦੇਖਦੇ ਹੋਏ, ਕਿਉਂਕਿ ਬੀਜੇਪੀ ਕੰਮ ਨਹੀਂ ਕਰ ਰਹੀ ਕਿਤੇ, ਬੀਜੇਪੀ ਕੰਮ ਨਹੀਂ ਕਰ ਰਹੀ, ਖਰੀਦੋ ਫਰੋਖਤ ਕਰ ਰਹੀ ਹੈ ਲਗਾਤਾਰ, ਉਹਨੇ ਸੋਚਿਆ ਕਿ ਹਾਂ ਇਸ ਆਪਰੇਸ਼ਨ ਲੋਟਸ ਦੇ ਰਾਹੀਂ ਆਮ ਆਦਮੀ ਪਾਰਟੀ ਦੇ ਕੁਛ MLA ਤੋੜੋ, ਔਰ ਸਰਕਾਰ ਨੂੰ ਕਮਜ਼ੋਰ ਕਰੋ, ਫਿਰ ਅਸੀਂ ਗੁਜਰਾਤ 'ਚ ਦਿਖਾਵਾਂਗੇ ਜਾ ਕੇ, ਫਿਰ ਅਸੀਂ ਹਿਮਾਚਲ 'ਚ ਦਿਖਾਵਾਂਗੇ ਜਾ ਕੇ ਕਿ ਹਾਂਜੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਪੰਜਾਬ 'ਚ ਵੀ ਫੇਲ ਹੋ ਰਹੀ ਆ। ਪਰ ਲੇਕਿਨ ਸਾਡੇ ਜਾਬਾਨ ਸਿਪਾਹੀਆਂ ਨੇ, ਅਰਵਿੰਦ ਕੇਜਰੀਵਾਲ ਜੀ ਦੇ ਸਾਥੀਆਂ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੇ ਸਾਥੀਆਂ ਨੇ, ਉਹ ਆਪਰੇਸ਼ਨ ਲੋਟਸ ਜਿਹੜਾ ਪੰਜਾਬ 'ਚ ਵੀ ਫੇਲ ਕੀਤਾ। ਫਿਰ ਉਸ ਤੋਂ ਬਾਅਦ ਸਾਡੇ ਸਾਰੇ ਸਾਥੀਆਂ ਨੇ ਇੱਕ ਕੰਪਲੇਂਟ ਜਿਹੜੀ ਸੀਗੀ ਉਹ DGP ਸਾਹਿਬ ਕੋਲ ਦਰਜ ਕਰਵਾਈ, ਔਰ ਉਸ ਤੋਂ ਬਾਅਦ ਅਸੀਂ ਸਰਕਾਰ ਨੇ ਫੈਸਲਾ ਕੀਤਾ ਕਿ ਅਸੀਂ ਕੰਫੀਡੈਂਸ ਮੋਸ਼ਨ ਜਿਹੜਾ ਗਾ ਉਹ ਪੰਜਾਬ ਦੀ ਅਸੈਂਬਲੀ ਦੇ ਵਿੱਚ ਪੇਸ਼ ਕਰਾਂਗੇ, ਔਰ ਵਿਸ਼ਵਾਸ ਦਾ ਮਤ ਜਿਹੜਾ ਵਿਸ਼ਵਾਸ ਪੰਜਾਬ ਦੇ ਲੋਕਾਂ ਨੇ 6 ਮਹੀਨੇ ਪਹਿਲਾਂ ਸਾਡੀ ਪਾਰਟੀ ਆਮ ਆਦਮੀ ਪਾਰਟੀ 'ਚ ਪ੍ਰਗਟ ਕੀਤਾ ਗਾ, ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ 'ਚ ਵਿਸ਼ਵਾਸ ਪ੍ਰਗਟਾਇਆ ਗਾ, ਉਹਨੂੰ ਦੁਹਰਾਉਣ ਦੇ ਲਈ ਅਸੀਂ ਵਿਸ਼ਵਾਸ ਮਤ ਲੈ ਕੇ ਆਉਣ ਦੀ ਗੱਲ ਕੀਤੀ। ਪਰ ਲੇਕਿਨ ਬੀਜੇਪੀ ਨੇ ਲਗਾਤਾਰ ਸਾਨੂੰ ਘੇਰਨ ਦਾ ਯਤਨ ਕੀਤਾ, ਕਿਉਂਕਿ ਬੀਜੇਪੀ ਦੇ ਮੈਂਬਰਾਂ ਦੀ ਗਿਣਤੀ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ 2 ਆ, ਉਹ ਸਾਹਮਣੇ ਆ ਕੇ ਤਾਂ ਵਾਰ ਨਹੀਂ ਕਰ ਸਕਦੇ, ਸਾਹਮਣੇ ਤਾਂ ਵਾਰ ਨਹੀਂ ਕਰ ਸਕਦੇ, ਸਾਹਮਣੇ ਦਾ ਮੁਕਾਬਲਾ ਨਹੀਂ ਕਰ ਸਕਦੇ। ਉਹਨਾਂ ਨੇ ਪਿੱਛੋਂ ਦੀ ਆ ਕੇ ਮਾਨਯੋਗ ਗਵਰਨਰ ਸਾਹਿਬ ਦੇ ਆਫਿਸ ਦਾ ਦੁਰਉਪਯੋਗ ਕਰਕੇ ਸਾਨੂੰ ਘੇਰਨ ਦਾ ਯਤਨ ਕੀਤਾ, ਉਹ ਵੀ ਯਤਨ ਉਹਨਾਂ ਦਾ ਵਿਫਲ ਹੋਇਆ, ਉਹ ਵੀ ਯਤਨ ਉਹਨਾਂ ਦਾ ਫੇਲ ਹੋਇਆ। ਅੱਜ ਅਲਟੀਮੇਟਲੀ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਹੋਇਆ। ਪਰ ਲੇਕਿਨ ਅਫਸੋਸ, ਅੱਜ ਕਾਂਗਰਸ ਪਾਰਟੀ ਇਸ ਤਰ੍ਹਾਂ ਬਿਹੇਵ ਕਰ ਰਹੀ ਸੀ ਵਿਧਾਨ ਸਭਾ ਦੇ ਅੰਦਰ ਜਿਸ ਤਰ੍ਹਾਂ ਉਹ ਪਹਿਲਾਂ ਹੀ ਬੀਜੇਪੀ ਕੋਲ ਵਿਕ ਚੁੱਕੀ ਆ, ਜਿਸ ਤਰ੍ਹਾਂ ਗੁਜਰਾਤ 'ਚ ਵਿਕੇ, ਗੋਆ 'ਚ ਸੋਰੀ ਵਿਕੇ, ਮੱਧ ਪ੍ਰਦੇਸ਼ ਵਿਕੇ, ਉਸੇ ਤਰ੍ਹਾਂ ਅੱਜ ਜਿੰਨਾ ਐਕਟ ਸੀਗਾ ਪਿਛਲੇ ਹਫ਼ਤੇ ਤੋਂ ਲਗਾਤਾਰ ਦੇਖ ਰਹੇਗੇ ਕਿ ਇਸ ਤਰ੍ਹਾਂ ਐਕਟ ਕਰ ਰਹੇ ਨੇਗੇ ਕਿ ਕਾਂਗਰਸੀ ਤਰਲੋ ਮੱਛੀ ਹੋ ਰਹੇ ਨੇਗੇ ਕਿ ਕਦੋਂ ਅਸੀਂ ਬੀਜੇਪੀ ਸ਼ਾਮਿਲ ਹੋ ਜਾਈਏ, ਕਦੋਂ ਸਾਡਾ ਮੁੱਲ ਵੱਟਿਆ ਜਾਵੇ, ਕਦੋਂ ਅਸੀਂ ਵਿਕ ਜਾਈਏ, ਕਿਉਂਕਿ ਸਾਨੂੰ ਪਤਾ ਗਾ ਇਹਨਾਂ ਦੀ ਰਾਜਸਥਾਨ ਦੇ ਵਿੱਚ ਸਰਕਾਰ ਆ, ਉੱਥੇ ਵੀ ਜਦੋਂ ਜਹਿਦ ਕਰ ਰਹੇ ਨੇਗੇ, ਉੱਥੇ ਵੀ ਵਿਕਣ ਨੂੰ ਤਿਆਰ ਨੇਗੇ, ਪੰਜਾਬ 'ਚ ਵੀ। ਔਰ ਆਪਰੇਸ਼ਨ ਲੋਟਸ ਦਾ ਹਿੱਸਾ ਬਣਨ ਦੇ ਲਈ, ਆਪਰੇਸ਼ਨ ਲੋਟਸ ਦੇ ਰਾਹੀਂ ਬੀਜੇਪੀ ਜਾਣ ਦੇ ਰਾਹੀਂ
अज पूरे सदन के अंदर देखा गया कि कांग्रेस पार्टी के MLA तरलो मछी हो रहे थे। आम आदमी पार्टी लोकतंत्र बचाने की गल कर रही है, आम आदमी पार्टी अपोजिशन का रोल पूरे देश अदा कर रही है, चाहे इलेक्शन गुजरात की है या हिमाचल की है, जिथे भी इलेक्शन हो रही है आम आदमी पार्टी उन्होंने इलेक्शन भाग ले रही है। साडा गुड गवर्नेंस का मॉडल, अरविंद केजरीवाल जी का एजुकेशन का मॉडल, साडा सारा हेल्थ का मॉडल, ये सारे मॉडल लैके असी देश के कोने कोने जा रहे हैं। पर लेकिन अफसोस मैं एक बार फिर दोहरा रहा कि भारत जोड़ो यात्रा जी कांग्रेस पार्टी के प्रधान जी ने शुरू की आ, वो गुजरात नहीं जा रही, हिमाचल नहीं जा रही, जिन्हां सूबों के इलेक्शन पेंडिंग आ, वोटां पैनिया ने गियां, लोगों ने 5 साल बाद अपने मत का प्रयोग करना गा, उत्थे नहीं जा रही, क्योंकि कांग्रेस पार्टी ने सरेंडर करता देश की BJP सरकार के कोल। अज अपोजिशन की भूमिका पूरे देश के दे आम आदमी पार्टी निभा रही आ। अज असी लोकतंत्र नूं बचाउण दी लड़ाई जिथे पहले दिल्ली च लड़ी, पंजाब च लड़ रहे हैं, और गुजरात हिमाचल पूरे देश दे विच आम आदमी पार्टी जिहड़ी आ लोकतंत्र नूं बचाउण दी लड़ाई लड़ रही आ। पर लेकिन दूजे पासे लोकतंत्र के कातल कौन ने? BJP आ। लोकतंत्र के कातलां दे नाल मिलिया होया कौन आ? कांग्रेस पार्टी आ। चाहीदा तां इह सीगा कि उह आ के अज कांग्रेस पार्टी वाले साडी गल दा समर्थन करदे, आ के उह साडे नाल खड़दे कि हाँ जी देश दा लोकतंत्र खतरे विच आ, देश दा लोकतंत्र नूं कतल किया जा रहा। पर लेकिन उन्होंने BJP का साथ दिता, इतों एक मखोटा जड़ा जिहड़ा कांग्रेस पार्टी ने पहनिया होया गा वह नंगा होंदा गा। एक पासे तो 2017 की विधानसभा के अंदर तुसी सारयां ने बहुत सारे साथियों ने कवर किया होना, इन्हां दे कांग्रेस दे हुण दे प्रधान जी ने या बहुत सारे मैंबर रातां कटदे होंदे सीगे, विधानसभा के अंदर सौंदे होंदे सीगे कि सैशन लंबा किया जाए जी, सैशन नूं वधाया जाए जी, बहुत सारे मुद्दे रह गए जी, इन्हां मुद्दों ते गल करनी है जी, किसानी की गल करनी है जी, किसान पंजाब का मारिया गया जी, पंजाब का दलित भाईचारा मारिया गया जी, उदों इह गल्लां करदे होंदे सीगे। पर लेकिन हुण जदों आम आदमी पार्टी की सरकार सैशन वधा रही आ, असीं अपॉर्चुनिटी दे रहेंगे, मौके दे रहेंगे कि आओ आके साडे नाल अख चक पा के गल करो, उदों अज कांग्रेस पार्टी जिहड़ी आ उह भज रही आ, उह कोई ना कोई बहाना लभ रही आ, कोई ना कोई इस तरह कर रही है, क्यों पैदा कर रही है कि विधानसभा का सैशन ना चले, अपनी अंडियो इंपोर्टेंस बनाने की कोशिश कर रही है। जदों 17 तो पहला ड्रामे करते विधानसभा के अंदर सौंदे होंगे सी, तो अखबारों में सुर्खियां बटोरते सी, कहते कि सैशन लंबा होना चाहिए, लाइव होना चाहिए। जदों पिछले 5 साल पंजाब कांग्रेस पार्टी की सरकार रही, ना वो सैशन लंबा होया, ना वो सैशन लाइव होया, ना वो सैशन लंबा होया, ना वो सैशन लाइव होया। साड़ी सरकार बनी, सरदार भगवंत सिंह मान जी मुख्यमंत्री बने, और पहले दिन ही सैशन भी लाइव करता और लंबा भी करता। असीं मौके दे रहे हैं कि आओ साड़ी अख अख पा के गल करो, ये भज रहे ने हुण, इन्हों नूं भजन लई राह नहीं हैगा कोई, कोई BJP की खोट च बड़िया, कोई किते बड़िया, कईआं नूं बिजनेस वाले फड़ रहे नेगे क्योंकि पंजाब च करप्शन कीती आ। मेरा कहण दा भाव अज लोकतंत्र नूं कतल करन दे विच जो साजिश BJP कर रही आ, उहदे विच कांग्रेस पार्टी लगातार उहदा साथ दे रही है। मैं समझदा अज इत्थों पता लगदा गा कि सारे इको थाली दे चट्टे वट्टे नेगे, इह उह लोक ने जिहड़े लोकतंत्र नूं खत्म करना चाहुंदे ने, जिहड़े अपनियां सियासी सिर्फ ते सिर्फ अपनियां सियासी रोटियां सेकण दे लई कोई ना कोई बहाना करदे नेगे, कोई ना कोई तरीका लभदे ने, जदकि होणा इह चाहीदा सीगा जिहड़ी सार्थक बहस आ, जिहड़ी सार्थक बहस आ, जिहड़ी पॉजिटिव अप्रोच आ होणी चाहीदी आ। जद असीं सरकार मौका दे रही आ, जद सरकार कह रही आ कि असीं लाइव भी कीता होया विधानसभा दा सैशन, और तुसीं मुद्दे उठाओ, आओ सामने आके गल करो, आओ पंजाब दे किसान ते कर्जा क्यों चढ़िया, आओ गल करो इस उत्ते, आओ पंजाब ते कर्जा क्यों चढ़िया, आओ गल करो इस ते, नहीं करते, उदों भजदे नेगे, क्यों? क्योंकि बोलने लई कुछ नहीं। पिछले छे महीनों दौरान सरकार ने बेमिसाल काम किए ने। सरदार भगवंत सिंह मान जी जो दे मुख्यमंत्री बने दे पहली सरकार आ गई, तुसीं बहुत सरकारां देखियां ने सारयां ने, पहली सरकार आ जिहड़ी पहले 6 महीनों दे विच एक्शन मोड दे विच आ, जिहड़ी 6 महीनों दे विच जिहड़ी लगातार जिहड़े वादे कीते नेगे उहदे ते काम कर रहे हैंगे। 300 यूनिट देण दा वादा बहुत वड्डा वादा सी,
ਪੂਰੇ ਪੰਜਾਬ ਦਾ ਵਾਅਦਾ ਸੀਗਾ, ਪੂਰੇ ਪੰਜਾਬੀਆਂ ਦਾ ਵਾਅਦਾ ਸੀਗਾ। 300 ਯੂਨਿਟ ਮੁਫਤ ਬਿਜਲੀ ਦੇਣ ਦਾ ਕੰਮ ਪੰਜਾਬ ਸਰਕਾਰ ਨੇ 6 ਮਹੀਨਿਆਂ 'ਚ ਮੁਕੰਮਲ ਕਰ ਲਿਆ। ਮੇਰੇ ਨਾਲ ਹਰਭਜਨ ਸਿੰਘ ETO ਜੀ ਬੈਠੇ ਨੇ ਕਿ ਇਹਨਾਂ ਨੇ ਬਣਾ ਕੇ ਪੂਰੀ ਦੀ ਪੂਰੀ ਪੂਰਾ ਜਿਹੜਾ ਹੈਗਾ ਸੀ ਪ੍ਰੋਗਰਾਮ ਬਣਾ ਕੇ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਕੋਲ ਪੇਸ਼ ਕੀਤਾ ਤਾਂ ਮਾਨ ਸਾਹਿਬ ਨੇ ਨਾਲ ਦੀ ਨਾਲ ਉੱਤੇ ਜੈਸ ਕੀਤੀ ਕਿ ਹਾਂਜੀ ਇਹ ਪ੍ਰੋਗਰਾਮ ਜਿਹੜਾ ਹੈਗਾ ਉਹ ਲਾਗੂ ਹੋਣਾ ਚਾਹੀਦਾ। ਪਹਿਲਾ ਵੱਡਾ ਇਤਿਹਾਸਕ ਫੈਸਲਾ ਜਿਹੜਾ ਸੀਗਾ, ਪਹਿਲੀ ਗਰੰਟੀ ਸੀਗੀ ਸਾਡੀ, ਪਹਿਲੀ ਗਰੰਟੀ ਸੀਗੀ ਉਹ ਅਸੀਂ ਪੂਰੀ ਕੀਤੀ। ਸਾਡੀ ਗਰੰਟੀ ਸੀਗੀ ਕਿ ਜੇਕਰ ਸਾਡਾ ਕੋਈ ਸੈਨਿਕ ਭਰਾ ਸਰਹੱਦ ਦੇ ਉੱਤੇ ਸ਼ਹੀਦ ਹੋ ਜਾਂਦਾ ਗਾ, ਦੇਸ਼ ਲਈ ਆਪਣੀ ਜਾਨ ਕੁਰਬਾਨ ਕਰ ਦਿੰਦਾ ਗਾ, ਤਾਂ ਅਸੀਂ ਉਹਦੇ ਲਈ ਸਨਮਾਨ ਰਾਸ਼ੀ 1 ਕਰੋੜ ਰੁਪਏ ਰੱਖਾਂਗੇ ਅਤੇ ਅਸੀਂ ਸਨਮਾਨ ਦੀ ਰਾਸ਼ੀ ਰੱਖ ਕੇ ਉਹਦੇ ਲਈ ਮਤਾ ਅਸੀਂ ਪਾਸ ਕਰ ਚੁੱਕੇ ਹਾਂ। ਇਹ ਇਤਿਹਾਸਕ ਫੈਸਲਾ ਸੀਗਾ। ਇੱਕ MLA ਇੱਕ ਪੈਨਸ਼ਨ, ਇਹ ਇਤਿਹਾਸਕ ਫੈਸਲਾ ਸੀਗਾ। ਸਿੱਧੀ ਬਿਜਾਈ, ਕਿਸਾਨ ਝੋਨੇ ਦੀ ਸਿੱਧੀ ਬਿਜਾਈ ਕਰੇ, ਉਹ ਵੀ ਇੱਕ ਇਤਿਹਾਸਕ ਫੈਸਲਾ ਸੀ ਤਾਂ ਕਿ ਧਰਤੀ ਹੇਠਲਾ ਪਾਣੀ ਬਚਾਇਆ ਜਾ ਸਕੇ। ਕਰਪਸ਼ਨ ਦੇ ਅਗੇਂਸਟ, ਭ੍ਰਿਸ਼ਟਾਚਾਰ ਦੇ ਅਗੇਂਸਟ ਇੱਕ ਜੰਗ ਜਿਹੜੀ ਆ ਉਹ ਜਾਰੀ ਆ। ਸਰਕਾਰੀ ਜ਼ਮੀਨਾਂ ਦੇ ਉੱਤੇ ਰਸੂਖਦਾਰ ਲੋਕਾਂ ਦੇ ਕਬਜ਼ੇ ਛਡਾਉਣ ਦੀ ਮੁਹਿੰਮ ਲਗਾਤਾਰ ਜਾਰੀ ਹੈ। ਇਹ ਪਹਿਲੀ ਸਰਕਾਰ ਆ ਜਿਹੜੀ 6 ਮਹੀਨਿਆਂ 'ਚ ਲਗਾਤਾਰ ਕੰਮ ਕਰ ਰਹੀ ਹੈ। ਨਹੀਂ ਤਾਂ ਇਹ ਅਕਾਲੀ, ਕਾਂਗਰਸੀ ਆ ਜਿਹੜੇ ਭਾਜਪਾ ਹੀ ਨੇ, ਇਹ ਲਾਸਟ ਵਾਲੇ 6 ਮਹੀਨਿਆਂ ਦੇ ਵਿੱਚ ਇਹਨਾਂ ਨੂੰ ਜਾ ਖੁੱਲ੍ਹਦੀ ਸੀ। ਸੋ ਸਾਡੀ ਸਰਕਾਰ ਦੇ ਲਗਾਤਾਰ ਕੰਮ ਕਰ ਰਹੀ ਆ, ਔਰ ਕਹਿਣ ਲਈ ਉਹਨਾਂ ਕੋਲ ਕੁਝ ਨਹੀਂ ਤਾਂ ਮੁੱਦੇ ਇਹਨਾਂ ਕੋਲ ਕੁਛ ਹੈ ਨਹੀਂ। ਸੋ ਅਸੀਂ ਤਾਂ ਹੁਣ ਸੈਸ਼ਨ ਵਧਾਇਆ ਗਾ, ਸੋ ਇਹ ਕੋਈ ਨਾ ਕੋਈ ਬਹਾਨਾ ਬਣਾ ਕੇ ਇਹ ਵੀ ਮੈਂ ਸਮਝਦਾ ਲੋਕਤੰਤਰ ਦੇ ਕਾਤਲਾਂ ਦੇ ਨਾਲ ਕਾਂਗਰਸ ਪਾਰਟੀ ਨੇ ਹੱਥ ਮਿਲਾਇਆ ਗਾ। ਔਰ ਮੈਨੂੰ ਜੋ ਇਹਨਾਂ ਦਾ ਐਕਟ ਕੰਡਕਟ ਜਾਪਦਾ ਗਾ, ਜੋ ਜਿਸ ਤਰ੍ਹਾਂ ਦਾ ਵਿਵਹਾਰ ਕਾਂਗਰਸ ਪਾਰਟੀ ਪੰਜਾਬ ਦੀ ਵਿਧਾਨ ਸਭਾ 'ਚ ਕਰ ਰਹੀ ਹੈ, ਲੱਗਦਾ ਗਾ ਥੋੜ੍ਹੇ ਦਿਨਾਂ ਬਾਅਦ ਕਾਂਗਰਸ ਮੁਕਤ ਪੰਜਾਬ ਵਿਧਾਨ ਸਭਾ ਦਾ ਸਦਨ ਹੋ ਜੂਗਾ ਔਰ ਕਾਂਗਰਸ ਮੁਕਤ ਪੰਜਾਬ ਹੋ ਜੂਗਾ। ਧੰਨਵਾਦ ਜੀ। ਬਿਲਕੁਲ ਇਸ ਤਰ੍ਹਾਂ ਦੀ ਗੱਲ ਨਹੀਂ ਸੀਗੀ। ਤੁਹਾਡੇ 'ਚ ਬਹੁਤ ਸਾਰੇ ਸਾਥੀ ਹੋਣਗੇ। ਬਾਜਵਾ ਸਾਹਿਬ ਨੂੰ ਪੂਰਾ ਮੌਕਾ ਮਿਲਿਆ ਬੋਲਣ ਦਾ, ਲੀਡਰ ਆਫ ਦੀ ਆਪੋਜੀਸ਼ਨ ਬੋਲ ਰਿਹਾ ਸੀ। ਕਿਸੇ ਵੀ ਟ੍ਰੈਜਰੀ ਬੈਂਕ ਨੇ, ਬੈਂਚਸ ਨੇ, ਕਿਸੇ ਵੀ ਸਰਕਾਰੀ ਧਿਰ ਦੇ ਕਿਸੇ ਵੀ MLA ਸਾਹਿਬਾਨ ਨੇ, ਕਿਸੇ ਵੀ ਮਿਨਿਸਟਰ ਸਾਹਿਬਾਨ ਨੇ ਇੱਕ ਲਫ਼ਜ਼ ਤੱਕ ਆਪਣੇ ਮੂੰਹ 'ਚੋਂ ਨਹੀਂ ਬੋਲਿਆ। ਲਗਾਤਾਰ ਉਹ ਬੋਲਦੇ ਰਹੇ। ਉਹਨਾਂ ਨੇ ਤਾਂ 0 ਆਵਰ ਦਾ ਬਹਾਨਾ ਬਣਾ ਕੇ ਭੱਜੇ ਨੇ। ਉਹ ਤਾਂ 0 ਆਵਰ ਦਾ ਬਹਾਨਾ ਬਣਾ ਕੇ ਹਾਊਸ ਦੀ ਕਾਰਵਾਈ ਨੂੰ ਜਿਹੜਾ ਡਿਸਟਰਬ ਕੀਤਾ ਗਾ, ਹਾਊਸ ਦੀ ਕਾਰਵਾਈ ਚੱਲਣ ਤੋਂ ਰੋਕਿਆ ਗਾ। ਪੰਜਾਬ ਦੇ ਲੋਕਾਂ ਨੇ 117 MLA ਚੁਣ ਕੇ ਪਵਿੱਤਰ ਸਦਨ ਦੇ ਅੰਦਰ ਭੇਜੇ ਨੇ। ਕਿਸ ਕੰਮ ਲਈ ਭੇਜੇ ਨੇਗੇ? ਇਸ ਕੰਮ ਲਈ ਭੇਜੇ ਨੇਗੇ ਕਿ ਜਿਹੜੇ ਉਹਨਾਂ ਦੇ ਮੁੱਦੇ ਨੇਗੇ ਉਹਨਾਂ ਮੁੱਦਿਆਂ ਨੂੰ ਐਡਰੈਸ ਕੀਤਾ ਜਾਵੇ, ਉਹਨਾਂ ਮੁੱਦਿਆਂ ਨੂੰ ਜਿਹੜਾ ਡਿਸਕਸ਼ਨ ਕੀਤਾ ਜਾਵੇ, ਵਿਚਾਰ ਵਟਾਂਦਰਾ ਕੀਤਾ ਜਾਵੇ। ਪਰ ਲੇਕਿਨ ਅਫਸੋਸ, ਅੱਜ ਉਹ ਜਿਹੜੀ ਡਿਊਟੀ ਸੀਗੀ ਉਹ ਨਿਭਾਉਣ ਦੇ ਵਿੱਚ ਆਪੋਜੀਸ਼ਨ ਜਿਹੜੀ ਆ ਬੁਰੀ ਤਰ੍ਹਾਂ ਫੇਲ ਹੋਈ ਆ। ਦੇਖੋ ਇੱਕ ਵੱਡੀ ਚੌੜੀ ਲਿਸਟ ਪੰਜਾਬ ਦੇ ਮੁੱਦਿਆਂ ਦੀ, ਇੱਕ ਵੱਡੀ ਲਿਸਟ ਜਿਹੜੀ ਆ ਉਹ ਮਾਨਯੋਗ ਆਪੋਜੀਸ਼ਨ ਦੇ ਲੀਡਰ ਸਾਹਿਬਾਨ ਨੇ ਸਪੀਕਰ ਸਾਹਿਬ ਨੂੰ ਪੇਸ਼ ਕੀਤੀ ਸੀ। ਬਹੁਤ ਸਾਰੇ ਤੁਹਾਡੇ ਸਾਥੀਆਂ ਨੇ ਅੱਜ ਉਹ ਕਾਫੀ ਜਗ੍ਹਾ ਤੇ ਉਹਦੀ ਆ ਛਪਿਆ ਵੀ ਆ। ਉਸ ਲਿਸਟ ਤੇ ਗੱਲ ਕੀਤੀ, ਜਿਹੜੀ ਲਿਸਟ ਦੇ ਕੇ ਆਏ ਸੀ, ਜਿਹੜੇ ਮੁੱਦਿਆਂ ਦੀ ਗੱਲ ਕਰਕੇ ਆਏ ਸੀਗੇ, ਲੀਡਰ ਆਫ ਦੀ ਆਪੋਜੀਸ਼ਨ ਸਪੀਕਰ ਸਾਹਿਬ ਨੂੰ ਸੌਂਪ ਕੇ ਆਏ ਸੀਗੇ, ਉਹਨਾਂ ਮੁੱਦਿਆਂ 'ਤੇ ਕੋਈ ਚਰਚਾ ਕਰਨ ਦੀ ਗੱਲ ਕੀਤੀ? ਇੱਕ ਲਾਈਨ ਤੱਕ ਨਹੀਂ ਬੋਲੇ ਹੈਗੇ। ਅਸੀਂ ਕਹਿੰਦੇ ਹਾਂ ਸਾਡਾ, ਅਸੀਂ ਵਿਸ਼ਵਾਸ ਦਾ ਮਤ ਪ੍ਰਗਟ ਕਰ ਰਹੇ ਹਾਂ। ਉਹਦੇ ਨਾਲ ਦੀ ਇੱਕ ਵੱਡਾ ਬਿਜ਼ਨਸ ਆ, GST ਦਾ ਬਿਜ਼ਨਸ ਆ। ਉਹਨਾਂ ਨੇ ਆਪਣੇ ਮੁੱਦੇ ਰੱਖੇ ਸੀਗੇ ਬਹੁਤ ਸਾਰੇ। ਅਸੀਂ ਤਾਂ ਕਹਿੰਦੇ ਆਓ ਚਰਚਾ ਕਰੋ। ਇਹ ਸਾਰਾ ਕੁਝ ਦਿਖਾ ਰਿਹਾ ਕਿ ਉਹ BJP ਦੀ ਬੀ ਟੀਮ ਵਜੋਂ, BJP ਦੇ ਜਿਹੜਾ ਕਾਰਜਕਰਤਾ ਵਜੋਂ ਕੰਮ ਕਰ ਰਹੇ। ਜਿਹੜਾ ਕਰਜ਼ਾ ਚੜਿਆ ਗਾ ਉਹਦੇ ਲਈ ਕੌਣ ਜ਼ਿੰਮੇਵਾਰ ਆ?
ਉਹਦੇ ਲਈ ਕੌਣ ਜ਼ਿੰਮੇਵਾਰ ਆ? ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ, ਉਹਦੇ ਲਈ ਕਾਂਗਰਸ ਪਾਰਟੀ ਜ਼ਿੰਮੇਵਾਰ ਆ, ਉਹਦੇ ਲਈ ਬੀਜੇਪੀ ਜ਼ਿੰਮੇਵਾਰ ਆ, ਉਹਦੇ ਲਈ ਅਕਾਲੀ ਦਲ ਜ਼ਿੰਮੇਵਾਰ ਆ, ਉਹਦੇ ਲਈ ਹੋਰ ਪਾਰਟੀਆਂ ਜਿਹੜੀਆਂ ਰਾਜ ਕਰਦੀਆਂ ਨੇ ਜ਼ਿੰਮੇਵਾਰ ਨੇਗੀਆਂ। ਉਹਨਾਂ ਨੇ ਕਰਜ਼ਾ ਪੰਜਾਬ 'ਤੇ ਚੜਾਇਆ ਗਾ, ਅਸੀਂ ਉਸ ਕਰਜ਼ੇ ਨੂੰ ਲਾਉਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਆ। ਪਹਿਲੀ ਵਾਰ ਹੋਇਆਗਾ ਕਿ ਪੰਜਾਬ ਦੀ ਜੀ ਐਸ ਟੀ ਦੀ ਕੁਲੈਕਸ਼ਨ 'ਚ ਵਾਧਾ ਹੋਇਆਗਾ, ਪੰਜਾਬ ਦੀ ਐਕਸਾਈਜ਼ 'ਚ ਵਾਧਾ ਹੋਇਆ, ਜਿਹੜੀਆਂ ਅਸੀਂ ਪੋਲਿਸੀਆਂ ਲੈ ਕੇ ਆ ਰਹੇ ਹਾਂ ਉਹਨਾਂ ਨਾਲ ਰੈਵਨਿਊ 'ਚ ਵਾਧਾ ਹੋ ਰਿਹਾ। ਪਰ ਲੇਕਿਨ ਇਹ ਤਾਂ ਉਹਨਾਂ ਨੂੰ ਹੀ ਵੰਡੀ ਜਾਂਦੇ ਨੇ ਕਿ ਇਹ ਤਾਂ ਕਹਿੰਦੇ ਨਹੀਂ ਜੀ ਇਹ ਵੀ ਪੋਲਿਸੀਆਂ ਗਲਤ ਨੇ। ਕਿਉਂ? ਕਿਉਂਕਿ ਇਹ ਪੰਜਾਬ 'ਚ ਇਹਨਾਂ ਨੇ ਅਕਾਲੀਆਂ ਨੇ ਕਾਂਗਰਸੀਆਂ ਨੇ ਭਿਆਤ ਪਾਂਝਾਂ ਨੇ ਪੰਜਾਬ 'ਚ ਮਾਫੀਆ ਰਾਜ ਅਸਟੈਬਲਿਸ਼ ਕੀਤਾ ਹੋਇਆ ਸੀ। ਹੁਣ ਜਦੋਂ ਮਾਫੀਆ ਰਾਜ ਟੁੱਟ ਰਿਹਾ ਨਾ, ਜਦੋਂ ਮਾਫੀਆ ਰਾਜ ਟੁੱਟ ਰਿਹਾ ਤਾਂ ਕਾਂਗਰਸੀ ਅਕਾਲੀ ਬੀਜੇਪੀ ਤੜਫ ਰਹੇ ਨੇ, ਉਹਨਾਂ ਦਾ ਪੈਸਾ ਜਾ ਰਿਹਾ, ਉਹਨਾਂ ਦੀ ਕਰਪਸ਼ਨ ਜਾ ਰਹੀ। ਦੇਖੋ ਕੋਈ ਧੋਖਾ ਨਹੀਂ ਕੀਤਾ ਕਿਸੇ ਕਿਸਮ ਦਾ। ਬਿਜ਼ਨਸ ਐਡਵਾਈਜ਼ਰੀ ਕਮੇਟੀ ਦੇ ਵਿੱਚ ਸਾਰੇ ਸਤਿਕਾਰਯੋਗ ਆਪੋਜੀਸ਼ਨ ਦੇ ਮੈਂਬਰ ਸਾਹਿਬਾਨ ਸੀ, ਉਹਨਾਂ ਸਾਰਿਆਂ ਨੇ ਸਮੂਹਿਕ ਫੈਸਲਾ ਕੀਤਾ ਗਾ ਕਿ ਸੈਸ਼ਨ ਇਸ ਤਰ੍ਹਾਂ ਚੱਲਣਾ ਚਾਹੀਦਾ। ਸੋ ਸੈਸ਼ਨ ਉਸ ਤਰ੍ਹਾਂ ਚੱਲ ਰਿਹਾ ਗਾ। ਸੋ ਕਿਸ ਐਲੀ ਸਾਹਿਬ ਬਿਲਕੁਲ ਸਤਿਕਾਰਯੋਗ, ਮੈਂ ਤੁਹਾਨੂੰ ਲਿਆਇਆ ਨਹੀਂ, ਮੈਂ ਤੁਹਾਨੂੰ ਦਿਖਾ ਦਿਆ ਕਿ ਐਲੀ ਸਾਹਿਬ ਸਤਿਕਾਰਯੋਗ ਮੈਂਬਰ ਸੀ ਉਹਨਾਂ ਦੇ, ਔਰ ਸਪੈਸ਼ਲ ਇਨਵਾਈਟੀ ਜਿਹੜੇ ਮਿਸਟਰ ਡਾਕਟਰ ਨਛੱਤਰਪਾਲ ਜੀ ਸੀ। ਜੀ ਹਾਂਜੀ, ਓਪਰੇਸ਼ਨ ਲੋਟਸ ਦਾ ਖਤਰਾ ਨਹੀਂ, ਓਪਰੇਸ਼ਨ ਲੋਟਸ ਫੇਲ ਹੋ ਚੁੱਕਿਆ ਜੀ ਪੰਜਾਬ ਵਿੱਚ। ਉਹਦਾ ਓਪਰੇਸ਼ਨ ਲੋਟਸ ਦਾ ਚੀਰਫਾੜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਤਾ, ਔਰ ਫੇਲ ਆ। ਜਿਹੜੇ ਓਪਰੇਸ਼ਨ ਲੋਟਸ ਕਰਨ ਵਾਲੇ ਦਲਾਲ ਸੀ ਉਹਨਾਂ ਦੇ ਖਿਲਾਫ਼ ਕਾਰਵਾਈ ਹੋ ਰਹੀ। ਪਹਿਲੀ ਵਾਰ ਹੋਇਆਗਾ ਕਿ ਸਰਕਾਰ ਬਣਨ ਦੇ ਵਿਦਿਨ 6 ਮੰਥ 200 ਤੋਂ ਉੱਪਰ ਭ੍ਰਿਸ਼ਟਾਚਾਰੀ ਜੇਲ੍ਹ ਦੀ ਹਵਾ ਖਾ ਰਹੇ ਨੇ, ਜੇਲ੍ਹ ਦੇ ਵਿੱਚ ਬੰਦ ਨੇ। ਅੱਜ ਤੱਕ ਨਹੀਂ ਹੋਇਆ। ਹਮੇਸ਼ਾ ਹੀ ਕੰਪਰੋਮਾਈਜ਼ ਹੁੰਦੇ ਸੀ, ਹਮੇਸ਼ਾ ਹੀ ਇਹਨਾਂ ਦੇ ਆਪਸ ਵਿੱਚ ਬਾਅਦ ਦੇ ਵਿੱਚ ਸਭ ਨੂੰ ਪਤਾ ਗਾ ਕਿ ਕੰਪਰੋਮਾਈਜ਼ ਤਾਂ ਛੱਡਦੇ ਤੇ। ਅਸੀਂ ਤਾਂ ਲਗਾਤਾਰ ਕਾਰਵਾਈ ਕਰ ਰਹੇ ਹਾਂ। ਇੱਕ ਵਿਧੀ ਵਿਧਾਨ ਬਣਿਆ ਹੋਇਆ, ਜਿਹੜਾ MLA ਬਣਿਆ ਜਦੋਂ ਸਜ਼ਾ ਹੋਊਗੀ ਉਹਨੂੰ, ਔਰ ਉਸ ਤੋਂ ਬਾਅਦ ਜਿਹੜੀ ਉਹਦੀ ਮੈਂਬਰਸ਼ਿਪ ਖਾਰਜ ਹੋ ਸਕਦੀ ਹੈ, ਉਸ ਤੋਂ ਪਹਿਲਾਂ ਨਹੀਂ ਹੋ ਸਕਦੀ। ਸੋ ਬਿਲਕੁਲ ਅਸੀਂ ਲਗਾਤਾਰ ਕਰਪਸ਼ਨ ਦੇ ਅਗੇਂਸਟ ਸਾਡੀ ਜੰਗ ਜਾਰੀ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਬੜੇ ਬੜੇ ਲੋਕ ਖੜੇ ਜਾਣਗੇ। ਸਾਬਕਾ ਮੰਤਰੀ ਕਹਿੰਦੇ ਕਿ ਮੁੱਖ ਮੰਤਰੀ ਨੂੰ ਮੇਰੇ ਖਿਲਾਫ ਗੁੰਮਰਾਹ ਕੀਤਾ ਗਿਆ ਅਫਸਰਾਂ ਨੇ, ਉਹਨਾਂ ਨੇ ਬਿਆਨ ਦਿੱਤਾ ਨੇ। ਦੇਖੋ ਉਹਨਾਂ ਦੇ ਖਿਲਾਫ਼ ਜਿਹੜਾ ਚਲਾਨ ਜਾਂ ਚਾਰਜਸ਼ੀਟ ਪੇਸ਼ ਹੋ ਚੁੱਕੀ ਆ, ਮਾਮਲਾ ਅਦਾਲਤ ਦੇ ਅਧੀਨ ਆ। ਸੋ